প্রথমে আমি করব, তারপরে দিদি ভাই করবে, ঠিক আছে? নামিয়ে দিচ্ছে আমাকে। দেখেছো এই ভিডিও গুলোতে প্রত্যেকটা ভিডিওতে আমার দম দম করে ফেলে দেয়, দেখেছো? খাটেই তো ফেলছি, বলো বন্ধুরা খাটে কি লাগে কারু? খাটে আছে ম্যাট্রিস, নরম জায়গায় ফেলে দিচ্ছে, তাই আবার কত কথা। দেখো তাহলে কি অবস্থা, পেট মধ্যে পাঁচ টু থ্রি ফোর ফাইভ সিক্স সেভেন এইট নাইন নাইন টেন নাও। এবার কোন দিকে? এদিকে। কোন দিকে? এদিকে। মিস্টেক একটা বেশি হয়ে গেল, ঠিক আছে? আমার একটু বেশি খাটনি হয়ে গেল। না এবার গুনো, 1 2 3 4 5 6 7 8 9 10 এটাই হবে কিন্তু বন্ধুরা, আজকের ভিডিওটা এইরকম হবে। আমি বসবো না, আমি মরে যাবো। আমি একবার করতে গেলাম, জীবন কাল হয়ে গেল। দেখি বসে নেই পেটের মধ্যে একটু। হাই রে কালা একি জালা, 1 2 3 4 5 6 7 8 9 10 ওরে বাবা লাগছে কিন্তু আমার, দেখেছ কেমন মানে সেই হাওয়া এরকম মনে গেলাম মনে গেলাম মনে গেলাম না আমাকে পায়ের মধ্যে বসতে দিচ্ছে, পেটের মধ্যে বাজে। 1 2 3 4 5 6 7 8 9 10 10 10 তারপরে আবার বসছিলাম, তুমি পুরো নামো, তারপরে বসলাম, পুরো মনে গেল হার হয়ে গেল। না আবার বসো, এবার বসো। আমি কিন্তু বসিনি বন্ধুরা, এই পা চলো পেটের মধ্যেই বসবো। পেটেই তো বসে আছো। 1 2 3 4 5 6 7 8 9 কোথায় বসো তুমি? কোথায় বলছো তুমি? দেখো পায়ে পায়ে আমি ভর নিতে পারি, আমার ব্যাক সেটিং মানে আমার পিঠে বসতে হবে। তো পিঠে বসো পুরোপুরি, একদম রাইট। মা ঘুমে তো দেখা যাচ্ছে না বন্ধু, বন্ধুরা দেখো আমি কিন্তু তোমাদের দেখতে পাচ্ছি না। 1 2 3 4 5 6 7 8 9 10 মরে গেলাম মরে কি যে আল্লাহ নাকি এটা গান করলে হাই
ভাই কালা তো বার করে দিচ্ছে এবার নাম ভাই রে কালা এ কি জ্বালাতে গান করলে না 1 2 3 4 5 6 7 8 9 10 মনে গেলাম নাম নাম আমি ফেল দিলাম কিন্তু নিজে ফেলবো দেখো তোমাকে এবার ঘুরে এবার নাও কেমন বদমাইশি করছে অনেকক্ষণ পর এবার একটু রেস্টে আছি রেস্ট বার করে দেবো তাড়াতাড়ি নাও 1 2 3 4 5 6 7 8 9 10 নামো এবার আমার পালা আমার পালা দেখো দিদি ভাইয়ের আবার কি করিয়েন দিদি ভাইয়ের আবার কি করে দেখো গরু চলে টকবক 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 গরু চলে নাকি টকবক টকবক গরু চলে ঘোড়া তো চলেই তো গরু চলে জানি এই তুমি ঘোড়া 1 2 3 4 5 6 7 8 9 10 10 10 ও বাবা 10 10 10 নাকি এর উপর নামও নেবে কোন 1 2 3 4 5 6 7 8 9 10 আমাকে কি বলেছিল তোমাদের মনে আছে যে এরকম মজাদার ইয়ে এবার বসতে পেলাম আমাকে তো বন্ধুরা দেখো আরেকজন মরে গেছে তোমাদের কথায় কি উঠবে সেই মরা মানুষটা না ওখানে শুয়ে থাকবে বুঝতে পারছি না তো মরা মানুষটা উঠতে পারছে না ঠিক আছে যদি বেঁচে যায় তাহলে উঠবে ওই যে একটু একটু বেঁচে বেঁচে আসছে এবার দেদি বলতে লালি আখির ফির কিনে দিন বাদ তুসি ও যেটা প্লাস্টিক দা পোলো নু কামিয়াব হো গে তুসি চৌথে পাঁচমে দিন বাদ চৌথে পাঁচমে দিন বাদ পহলি বারি কামিয়াব নি হোয়া মে চপেড মারি সি মেরে মুহ তে আচ্ছা তুসি চপেড কিউ মারি ম্যাং গা নকলি ফুল লে কে আ গয়া এক মেনু পছন্দ নি সি হেগা emotional damage pasand kehdi jagah to nahi si ede sohne mashallah vekho chitte safed eh chitte kive eh murshidan da arke gulab lai da pehra arke gulab hai jehda pehle eh waqai sohne si inna diyan muchhan si vadiyan vadiyan te bade zara inchise type si eh boy eh wal gaya kive eh wal main chumiyan kar kar ke da dite ਤਾਂ ਤੁਸੀਂ ਕੋ ਪੜਦਾ ਰਹਿੰਦੇ ਤੁਸੀਂ ਸੁਣਨਾ ਚਾਹੁੰਦੇ ਜੇ ਕਿ ਮੈਂ ਠੁੱਡੇ ਖਾਦੇ ਨੇ ਇਹਦਾ ਮਤਲਬ ਹੈ ਕਿ ਪੀਰ ਤੁਹਾਡੇ ਡਾਡੇ ਐ ਮੈਨੂੰ ਇੰਜੀ ਸੋਹਣੇ ਲੱਗਦੇ ਨੇ ਵੇਖੋ ਨਾ ਵਾਲ ਨਹੀਂ ਹੈਗੇ ਫੇਰ ਵੀ ਇਹ ਜਾਣੇ ਕੁਬੀਬੂਲਾ ਤੇ ਕੀ ਕਰਨਾ ਵਾਲਾਂ ਨੂੰ ਕੀ ਕਰਨਾ ਵਾਲਾਂ ਨੂੰ ਜਿਹੜਾ ਇਹਨਾਂ ਨੇ ਕੁੜੀਆਂ ਫਸਾਨੀਆਂ ਨੇ ਹਾਲੇ ਤੱਕ ਵੀ ਉਹ ਕਹਿੰਦੇ ਨੇ ਮੈਂ ਜਵਾਨ ਹੈ ਤੇ ਜਵਾਨ ਤੇ ਸ਼ੁਕਰ ਅੱਲਾ ਪਾਕ ਦਾ ਹੈ ਨਾ ਵੇਖੋ ਜ਼ਰਾ ਕਿਤੋਂ ਬੁੱਢੇ ਲੱਗਦੇ ਪਏ ਨੇ ਇਹ ਚੀਸੇ ਚੀਸੇ ਤੇ ਹੈਗੇ ਜੇ ਦੀ ਨਹੀਂ ਹੋਣ ਇਹਦੇ ਨਾਲ ਤੇ ਜੇ ਦੋ ਚਾਰ ਫਸ ਗਈਆਂ ਫੇ ਨਹੀਂ ਐਡੀ ਨੋਬਲ ਇਹ ਤੁਹਾਨੂੰ ਲੱਗਦਾ ਕਿ ਕੋਈ ਫਸੇਗੀ ਇਹਦੇ ਨਾਲ ਇਹ ਵੇਖੋ ਨਾ ਇਹਨਾਂ ਦੇ ਗਲੇ 'ਚ ਵੀ ਮੈਂ ਆਪਣਾ ਲੋਕਟ ਪਾਇਆ ਹੋਇਆ ਆਮਿਰ ਸਾਹਿਬ ਇਸ ਤਰ੍ਹਾਂ ਦਾ ਕਦੀ ਵੀ ਨਹੀਂ ਨਹੀਂ ਜੀ ਮੇਰੀ ਜ਼ਰੂਰਤ ਹੀ ਨਹੀਂ ਹੈ ਮੇਰੀ ਇੰਨੀ ਔਕਾਤ ਹੀ ਨਹੀਂ ਹੈ ਵੇਖਣ ਹੁਣ ਤੇ ਫਿਰ ਵਾਲ ਹੀ ਉੱਡੇ ਨੇ ਫਿਰ ਪਤਾ ਨਹੀਂ ਕੀ ਕੀ ਉੱਡੇਗਾ ਅੱਛਾ ਦੂਜੀਆਂ ਤੇ ਤੁਸੀਂ ਸਾਰੀਆਂ ਗੱਲਾਂ ਸਾਨੂੰ ਦੱਸਤੀਆਂ ਸਾਰੀਆਂ ਗੱਲਾਂ ਦੇ ਬਾਰੇ ਇਹ ਰੰਗ ਕਿਵੇਂ ਚਿੱਟਾ ਕੀਤਾ ਜੀ ਐ ਭਾਜੀ ਮੈਂ ਅਰਕੇ ਗੁਲਾਬ ਲਾਨਾ ਬਲ ਕਿਹੜਾ ਅਰਕੇ ਜਿਹੜਾ ਓਰੀਜਨਲ ਅਰਕੇ ਗੁਲਾਬ ਓਏ ਉਹ ਕੀ ਚੀਜ਼ ਦੇ ਪਾਏ ਨੇ ਐ ਬੇਗਮ ਮੁਬਾਰਕ ਦੇ ਜਿਹੜੇ ਪੈਰ ਮੁਬਾਰਕ ਨੇ ਇਹਨਾਂ ਨੂੰ ਪਾਣੀ 'ਚ ਪਾਉਣਾ ਇਹਨਾਂ ਨੂੰ ਅੱਛੀ ਤਰ੍ਹਾਂ ਧੋਣਾ ਜਦੋਂ ਉਹ ਆਮ ਪਾਣੀ ਦੇ ਵਿੱਚ ਇਹ ਪੈਰ ਮੁਬਾਰਕ ਪਹਿਣਗੇ ਨਾ ਫਿਰ ਉਹ ਅਰਕੇ ਗੁਲਾਬ ਬਣ ਜਾਣਾ ਅੱਛਾ ਯਾਨੀ ਇਹ ਪੈਰਾਂ ਦੇ ਵਿੱਚੋਂ ਮਤਲਬ ਇੰਨੀ ਉਹ ਸ਼ਿਫਾ ਨਿਕਲੇਗੀ
ਸ਼ਿਫਾ ਭਾਨ ਕੁਛ ਬੋ ਤੁਹਾਨੂੰ ਨਹੀਂ ਆ ਰਹੀ ਨਹੀਂ ਆ ਰਹੀ ਤੁਸੀਂ ਆਪਣਾ ਕਰੋਨਾ ਦਾ ਟੈਸਟ ਕਰਾਓ ਇਹ ਹੁਣ ਸਾਦਾ ਪਾਣੀ ਹੈ ਨਾ ਇਹ ਗਲਾਸ ਲੇਕਿਨ ਜਦੋਂ ਪੀਰਾਂ ਦੇ ਪੈਰ ਮੁਬਾਰਕ ਚਲੇ ਗਏ ਇਹ ਵੇਖੋ ਇਹ ਫੁੱਲਾਂ ਨਾਲ ਧੋਣਾ ਇਹ ਫੁੱਲ ਵੀ ਮੁਬਾਰਕ ਹੋ ਗਿਆ ਯਾਨੀ ਇਹ ਫੁੱਲ ਪੈਰਾਂ ਨਾਲ ਲੱਗ ਗਿਆ ਤੇ ਮੁਬਾਰਕ ਜੋ ਜੋ ਚੀਜ਼ ਇੱਥੇ ਲੱਗਦੀ ਜਾਏਗੀ ਮੁਬਾਰਕ ਇਹ ਜਿਹੜੇ ਸੋਫੇ ਤੇ ਬਹਿ ਜਾਣ ਉਹ ਸੋਫਾ ਮੁਬਾਰਕ ਜਿਹੜੀ ਜਗ੍ਹਾ ਤੇ ਬਹਿ ਜਾਣ ਉਹ ਜਗ੍ਹਾ ਮੁਬਾਰਕ ਜਿਹੜੇ ਰਕਸ਼ੇ ਤੇ ਬਹਿ ਜਾਣ ਉਹ ਰਕਸ਼ਾ ਮੁਬਾਰਕ ਜਿਹੜੇ ਟਾਂਗੇ ਤੇ ਬਹਿ ਜਾਣ ਉਹ ਟਾਂਗਾ ਮੁਬਾਰਕ ਜਿੱਥੇ ਨਿਗਾਹ ਪੈ ਜਾਏ ਉਹ ਸਾਰੀ ਜਗ੍ਹਾ ਹੀ ਮੁਬਾਰਕ ਜਿਹੜੀ ਗੱਡੀ ਤੇ ਬਹਿ ਜਾਣ ਉਹ ਗੱਡੀ ਮੁਬਾਰਕ ਤੁਹਾਡੇ ਘਰ ਜਾਂ ਮੁਹੱਲੇ 'ਚ ਜਾਂ ਇਲਾਕੇ 'ਚ ਕੋਈ ਐਸੀ ਜਗ੍ਹਾ ਨਹੀਂ ਜਿਹੜੀ ਮੁਬਾਰਕ ਨਾ ਤੁਸੀਂ ਵੜੇ ਹੋ ਤੁਹਾਨੂੰ ਕੁਛ ਬੋਵਾਂ ਨਹੀਂ ਆਈਆਂ ਤੁਹਾਨੂੰ ਅੱਗੇ ਕਿਹਾ ਕਰੋਨਾ ਦਾ ਟੈਸਟ ਕਰਾਓ ਭਾਵੇਂ ਮੇਰਾ ਕੋਈ ਕਸੂਰ ਨਹੀਂ ਹੈ ਮੇਰੇ ਖੱਬੇ ਗੁਰਦੇ 'ਚ ਪੱਥਰੀ ਹੋ ਗਈ ਸੀ ਇਹ ਪਾਣੀ ਪੀਤਾ 8 ਦਿਨ ਤੇ ਨਾਲ ਠੁੱਡੇ ਖਾਧੇ ਨੇ ਠੁੱਡੇ ਵੀ ਖਾਧੇ ਭਾਵੇਂ ਸ਼ਿਫਾ ਸਮਝ ਕੇ ਖਾਣੇ ਨੇ ਨਾ ਕਿ ਬਾਹਰ ਗਈ ਹੈ ਅੱਛਾ ਠੁੱਡਿਆਂ ਨਾਲ ਪੱਥਰੀ ਨਿਕਲ ਗਈ ਨਿਕਲ ਗਈ ਤੇ ਫਿਰ ਪੱਕੇ ਪੀਰ ਹੋਏ ਨਾ ਫਿਰ ਇਹ ਤਾਂ ਕੋਈ ਬਾਹਰ ਬੋਰਡ ਛੋੜ ਲਵਾਓ ਉਹ ਭਾਵੇਂ ਮੇਰੇ ਪਰਸਨਲ ਪੀਰ ਨੇ ਤੁਸੀਂ ਆਪਣਾ ਹੱਥ ਥੋੜਾ ਪਿੱਛੇ ਰੱਖੋ ਠਰਕਦਾ ਜ਼ੇਨ ਮੈਂ ਸਵੇਰ ਮੇਰੇ ਬੂਹੇ ਅੱਗੇ ਤੁਸੀਂ ਲੈਣ ਲਵਾ ਦੋਗੇ ਮੇਰੇ ਆਪ ਜ਼ਾਤੀ ਪੀਰ ਨੇ ਆਪਣੀਆਂ ਆਪਣੀਆਂ ਬੁੱਢੀਆਂ ਕੋ ਖਾਓ ਠੁੱਡੇ ਉਹਨਾਂ ਦਾ ਪੈਰ ਧੋ ਧੋ ਪੀਵੋ ਮੁਆਸ਼ਰਾ ਵੀ ਸਹੀ ਹੋਏਗਾ ਮੈਂ ਮੈਸੇਜ ਦੇਣਾ ਚਾਹੁੰਦਾ ਬਾਜ਼ ਔਕਾਤ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਹਰ ਕਿਸੇ ਦੇ ਪੀਰ ਐਡੇ ਕਾਮਲ ਨਹੀਂ ਹੁੰਦੇ ਨਹੀਂ ਨਹੀਂ ਭਾਵੇਂ ਜਦੋਂ ਤੁਸੀਂ ਕਾਮਲ ਬਣਾਉਣਾ ਪੈਂਦਾ ਪਿਆਰ ਮੁਹੱਬਤ ਨਾਲ ਪਿਆਰ ਮੁਹੱਬਤ ਤੇ ਸਾਰੇ ਹੀ ਕਰਦੇ ਨੇ ਤੁਸੀਂ ਐਕਸਟਰਾ ਚਾਹੀਦਾ ਕਿੰਨਾ ਕੋ ਐਕਸਟਰਾ ਹੋਵੇ ਇਹਨਾਂ ਕੋ ਐਕਸਟਰਾ ਕਿਹਾ ਸਟੇਜ ਆ ਜਾਏ ਪਹਿਲਾਂ ਮੈਂ ਐ ਪੀ ਲਾਂ ਭਰ ਕੇ ਮੁਬਾਰਕ ਪੀ ਲਾਂ ਨਾਜ਼ਰੀਨ ਬੜੇ ਹੀ ਖਾਸ ਪੀਰ ਲੱਗਦੇ ਨੇ ਜੀ ਇਹ ਔਰ ਅੱਛਾ ਸ਼ੁਕਰ ਵੀ ਅਦਾ ਕਰਦੇ ਬਈ ਸ਼ੁਕਰ ਹੀ ਅਦਾ ਕਰਨਾ ਅੱਲਾਹ ਤਾਲਾ ਨੇ ਇਹ ਸਾਦਤ ਦਿੱਤੀ ਅੱਛਾ ਇਹਨੂੰ ਤੁਸੀਂ ਸਾਦਤ ਕਹਿੰਦੇ ਤੇ ਇਹ ਸਾਦਤ ਹੀ ਇਹ ਹੋਰ ਛੋਟੇ ਕਿ ਤੁਹਾਡੇ ਨਸੀਬਾਂ 'ਚ ਕਿਉਂ ਨਹੀਂ ਹੈ ਇਹ ਹੁਣ ਪਾਣੀ ਮੈਂ ਸੁੱਟਣਾ ਨਹੀਂ ਇਹ ਵੇਖੋ ਇਹ ਮੇਰੀ ਗਲੋ ਦਾ ਰਾਜ ਠੰਡਾ ਇਹ ਵੇਖੋ ਗੋਰਾ ਚਿੱਟਾ ਆਪਣਾ ਰੰਗ ਵੇਖੋ ਤੇ ਮੇਰਾ ਵੇਖੋ ਗਾਣਾ ਤੇ ਸਾਨੂੰ ਸੁਣਾਓ ਜਿਹੜਾ ਪੀਰ ਸਾਹਿਬ ਵਾਸਤੇ ਹੋਵੇ ਏ ਬੇਗਮਾ ਮਿੱਠੜੇ ਮੇਵੇ ਅੱਲਾ ਹਰ ਨੂੰ ਦੇਵੇ ਏ ਬੇਗਮਾ ਮਿੱਠੜੇ ਮੇਵੇ ਅੱਲਾ ਹਰ ਨੂੰ ਦੇਵੇ ਦੇਖ ਕੇ ਮੌਲਾ ਕਿਸੇ ਕੋਲ ਨਾ ਖੋਵੇ ਅਰੇ ਬਸ ਕਰੋ ਭਾਈ ਜਾਨ ਬਸ ਕਰੋ ਕਿੰਨਾ ਕੁ ਇਹਨਾਂ ਨੂੰ ਚੁੰਮ ਚੁੰਮ ਕੇ ਹੋਰ ਚੀਟੇ ਕੱਢਣਾ ਮੈਂ ਤੁਹਾਨੂੰ ਹੋਰ ਸਾੜਨਾ ਇਹ ਇੱਥੋਂ ਸਟਾਰਟ ਕਰੋ ਫਿਰ ਇਹ ਵੇਖੋ ਫਿਰ ਨੌਬਤ ਇੱਥੋਂ ਤੱਕ ਆ ਜਾਂਦੀ ਕੀ ਕਹਿਣਾ ਚਾਹੋਗੇ ਸਾਡੇ ਅੱਜ ਕੱਲ੍ਹ ਦੀ ਨੌਜਵਾਨ ਨਸਲ ਮੈਂ ਨੌਜਵਾਨ ਨਸਲ ਨੂੰ ਤਾਂ ਇਹੀ ਕਹਾਂਗਾ ਕਿ ਸ਼ਾਦੀ ਵੱਲ ਜਾਓ ਨਿਕਾਹ ਨੂੰ ਆਮ ਕਰੋ ਜ਼ਨਾਹ ਨੂੰ ਰੱਦ ਕਰੋ ਔਰ ਜਿਹੜੇ ਸ਼ਾਦੀਸ਼ੁਦਾ ਹਜ਼ਰਾਤ ਨੇ ਉਹਨਾਂ ਨੂੰ ਇੱਕ ਮੈਸੇਜ ਜ਼ਰੂਰ ਦੇਣਾ ਚਾਹਾਂਗਾ ਕਿ ਆਪਣੀਆਂ ਬੀਵੀਆਂ ਦੀ ਕਦਰ ਕਰੋ ਬੀਵੀ ਦਾ ਰੁਤਬਾ ਇਸਲਾਮ ਨੇ ਬਹੁਤ ਬੁਲੰਦ ਕੀਤਾ ਸਾਡੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਬਹੁਤ ਬੁਲੰਦ ਕੀਤਾ ਔਰ ਆਪ ਸੱਲਮ ਦੀ ਜਦੋਂ ਬੇਟੀ ਮੁਬਾਰਕਾ ਘਰ 'ਚ ਤਸ਼ਰੀਫ ਲਿਆਉਂਦੇ ਸਨ ਤਾਂ ਆਪ ਸੱਲਮ ਖੜ੍ਹੇ ਹੋ ਜਾਂਦੇ ਸਨ ਉਹ ਸਿਰਫ ਆਪਣੀ ਬੇਟੀ ਵਾਸਤੇ ਖੜ੍ਹੇ ਨਹੀਂ ਹੁੰਦੇ ਸੀ ਬੇਸਿਕ ਇੱਕ ਔਰਤ ਵਾਸਤੇ ਵੀ ਖੜ੍ਹੇ ਹੁੰਦੇ ਸਨ ਜਦੋਂ ਸਾਡੇ ਦੀਨ ਨੇ ਦਰਸ ਦਿੱਤਾ ਔਰਤ ਦਾ ਮੁਕਾਮ ਬੁਲੰਦ ਕੀਤਾ ਤਾਂ ਸਾਨੂੰ ਵੀ ਔਰਤ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਮੇਰੀਆਂ ਮਾਸ਼ਾਅੱਲਾ 3 ਭੈਣਾਂ ਨੇ ਸ਼ਾਦੀਸ਼ੁਦਾ ਨੇ ਮੇਰੀ ਇੱਕ ਬੇਟੀ ਵੀ ਹੈ ਅਤੇ ਉਮੇ ਅਮਨ ਮੈਂ ਹਮੇਸ਼ਾ ਦੁਆ ਕਰਨਾ ਕਿ ਯਾ ਅੱਲਾ ਮੇਰੀਆਂ ਬੇਟੀਆਂ ਦੇ ਮੇਰੀ ਬੇਟੀ ਦੇ ਨਸੀਬ ਅੱਛੇ ਹੋਣ ਮੇਰੀਆਂ ਭੈਣਾਂ ਸ਼ਾਦੀਸ਼ੁਦਾ ਉਹ ਆਪਦੇ ਘਰਾਂ 'ਚ ਸ਼ਹਿਜ਼ਾਦੀਆਂ ਤਰ੍ਹਾਂ ਰਹਿਣ ਅਤੇ ਜਿਹੜੀ ਅਸੀਂ ਬੀਵੀ ਲੈ ਕੇ ਆਉਂਦੇ ਹਾਂ ਇਹ ਵੀ ਕਿਸੇ ਦੀ ਭੈਣ ਔਰ ਬੇਟੀ ਹੁੰਦੀ ਹੈ ਅਗਰ ਅਸੀਂ ਇਹਦੀ ਕਦਰ ਕਰਾਂਗੇ ਤਾਂ ਇਨਸ਼ਾਅੱਲਾ ਸਾਡੀਆਂ ਵੀ ਭੈਣ ਬੇਟੀਆਂ ਦੀ ਕਦਰ ਹੋਏਗੀ ਅੱਛਾ ਤੁਸੀਂ ਅੱਜ ਕੱਲ੍ਹ ਦੀ ਖਵਾਤੀ